सारे पाकिस्तान ही है, 450-500 या और मुल्कां दे भी हैं, कड़े कड़े मुल्कां तकरीबन मिस्री हर विच उतरो सूरी हर उतरो सूरिया दी औरता हर निके निके बच्चे फैमिली भी लांदियां ने फैमिलीयां हर मिस्री फैमिलीयां नाल बच्चे हर निके निके ट्राले जेड़े बंद हुंदे ने ओ बंद हुंदे दूर दा ओ लोहे वाले लोहे कंटेनर उतरे उतरे जब बंदा मर जांदा यार बिल्कुल उत्ते बड़े पैड़े लात हो गए हर बंदियां दे बंदे किन्ने बंदे हैं कंटेनर से ओ कंटेनर दे विच तकरीबन असी कुछ 400-500 बंदा नहीं यार इतना बंदा ते आंदे नहीं ए हुण पिछे किन्नियां गेमां डुबियां बड़े बड़े जहाज बहुत ज्यादा गेमां डुबियां ने क्योंकि मेरा और दसा मेरे अजे भी ना एक चाचे का पुत्र है सियालकोट तो है जनाब ए अज साडे नाल अपनी डंकी दी स्टोरी शेयर करनगे आए ने जी पाकिस्तान तो लिबिया लिबिया तो बाई शिप यूनान जाना इन्हें इटली से गलती दे नाल इन समुद्र च तूफान आ गया ते पांच दिन इन्होंने जनाब समुद्र के अंदर गुजारे ने और उस तो बाद यूनान पहुंचे यूनान तो फिर बाई रोड इन्होंने गेम लाई यूनान मकदोनिया सर्बिया फिर सर्बिया दे नाल बोसनिया क्रोशिया फिर सलवीनिया तो फिर इटली पहुंचे ने ते ऐ अपनी स्टोरी जी शेयर करेंगे ते चलने जी अरसलान साहब की तरफ निकले हो एजेंट ने केड़े सबज बाग तुसी वहाए हैं क्योंकि तुसी दस्या कि एजेंट जिहड़े ने सके नहीं आया किसी दे दस दे कुछ नहीं हुंदा कुछ ते किन्नी देर च तुहाडा वीजा लगा ही मेरा मतलब टेंशन ही नहीं हो लगी एक सुई जी चुभदी चुभा लगी टेंशन नहीं हो लगी आओ साडे भरा हो लगी जे नाले पाकिस्तान जेड़े इन्हां नूं पैसे भी देने नाले तकलीफा भी देने नाले भुखा भी कटने चलो साडा भी दिल से सारी गल धक्का सानू लिया चलो जाना ये गल की मुंडे टेंशन कोई नहीं हो लगी कोई परेशानी नहीं हो लगी अच्छा तो फिर जो पाकिस्तान पाकिस्तान मैं जनाब निकलिया तो मेरा तुर्की स्टे होया अगू तुर्की फिर मेरा ਸਟੇ ਖਤਮ ਹੋਇਆ ਤਕਰੀਬਨ 2 ਸਟੇ ਕਿੰਨੀ ਦੇਰ ਦਾ ਸੀ ਤੁਹਾਡਾ ਤਕਰੀਬਨ ਆਹੀ ਮੇਰਾ 7-8 ਘੰਟੇ ਦਾ ਸੀ ਅੱਛਾ ਮਤ ਵੀਜ਼ਾ ਤੁਹਾਡੇ ਕੋਲ ਉਹਦਾ ਹੀ ਲੀਬੀਆ ਦਾ ਹੀ ਲੀਬੀਆ ਦਾ ਹੀ ਅੱਛਾ ਅੱਛਾ 7-8 ਘੰਟੇ ਮੇਰਾ ਤੁਰਕੀ 에어ਪੋਰਟ ਤੇ ਸਟੇ ਹੋਇਆ ਫਿਰ ਉਹ ਤੋਂ ਮੇਰੇ ਫਲੈਟ ਉੱਡੀ ਮੈਂ ਸਿੱਧਾ ਮਸਰਾ ਤੇ 에어ਪੋਰਟ ਤੇ ਆਲਾ ਥਾ ਲੀਬੀਆ ਦਾ 에어ਪੋਰਟ ਹੈ ਮਸਰਾ ਤਾਂ ਉੱਥੇ ਤੇ ਖਰਚਾ ਕਿੰਨਾ ਆਇਆ ਹੀ ਲੀਬੀਆ ਦਾ ਵੀਜ਼ੇ ਦਾ ਉਹ ਮੇਰਾ 7.5 ਲੱਖ ਅੱਛਾ ਅੱਛਾ ਤੇ ਫਿਰ ਉਹ ਲੀਬੀਆ ਦਾ ਕੀ ਮਾਹੌਲ ਹੈ ਲੀਬੀਆ ਦਾ ਮਾਹੌਲ ਤੇ ਅੱਲਾ ਮਾਫ ਕਰੇ ਬਹੁਤ ਹੀ ਗੰਦਾ ਹੈ सारी दुनिया ने पता है सोशल मीडिया से छाया लिबिया बहुत ही गंदा लिबिया माहौल है जो कि मैं जो दसा लगा रहा भाज मैं जंटा को शुरू तो चीज जंटा को आया टेंशन नहीं हो लगी किसी किस्म की पाकिस्तान में आखा सा भरा है ये वो और टेंशन नहीं हो लगी किसी किस्म की कम शाम की भी नहीं परेशानी हो लगी अगू जो मुड़े ने अगर की गेम करनी हो इटली की इटली भी असं घाल दें टेंशन नहीं आ चलो जी सही है ठीक है लो जी जनाब मैं उथे आ गया एक हफ्ता उन्हें मतलब मेरे ना दावन किया सही है रिहायश सूझ दी उस हफ्ते बाद मैनू हुबस शुबस खवा लग पे हुबस की रोटी हुबस रोटी नहीं होंगी हुबस होता जो बंद खाते ना अरबा चल पता लग जाए हुबस कि रोटी मोटी ब्रांड टाइप होंगे अच्छा अच्छा जी जेड़े पुराने भी साल हो गए 30-30 साल हो गए पाकिस्तानी बहुत पुराने ने नहीं वो मतलब एक ते हुंदा एजेंट ते एक हुंदा है भाई उथे जाके इतने सालों तो जेड़े रहंदे पर तो फिर काम करदे होणे ने एजेंट जेड़े ना वो भी काफी ज्यादा उथे पुराने ने उज जेड़े पुराने ने जेड़े
ਤੁਰ ਗਏ ਪਹਿਲਾਂ ਤੇ ਹੁਣ ਮਸਲਾ ਠੇਕੇਦਾਰੀਆਂ ਕਰਦੇ ਨੇ। ਅੱਜ ਜੇ ਬੰਦਾ ਆਖੇ ਨਵਾਂ ਜਾ ਕੇ ਮੈਂ ਤੇ ਕੰਮ ਕਰਾਂ, ਉਹ ਗੱਲ ਕੋਈ ਨਹੀਂ ਹੁੰਦੀ। ਅਗਰ ਵੈਸੇ ਕੋਈ ਬੰਦਾ ਜਾਂਦਾ ਲੀਬੀਆ ਤਾਂ ਕਿੰਨੇ ਪੈਸੇ ਕਮਾਉਂਦਾ? ਪੈਸੇ ਤਾਂ ਕੋਈ ਵੀ ਨਹੀਂ ਉੱਥੇ, ਮੈਂ ਤਾਂ ਇੱਕ ਸਾਲ ਰਿਹਾ ਜੀ ਭਾਜੀ, ਤੇ ਮੈਂ ਆਪਣੇ ਘਰੋਂ ਪਾਕਿਸਤਾਨ ਨੂੰ ਪੈਸੇ ਮੰਗਵਾ ਕੇ ਤੇ ਖਰਚਾ ਉੱਥੇ ਕਰਦਾ ਰਿਹਾ। ਅੱਛਾ, ਥੋੜਾ ਜਿਹਾ ਦੱਸੋ ਫਿਰ ਤੁਸੀਂ ਤਕਰੀਬਨ ਦੱਸਦੇ ਪਏ ਹੋ ਇੱਕ ਸਾਲ ਉੱਥੇ ਗੁਜ਼ਾਰਿਆ, ਉਹ ਕਿਸ ਤਰ੍ਹਾਂ ਸਾਲ ਗੁਜ਼ਾਰਿਆ, ਕੀ ਨਿਜ਼ਾਮ ਹੈ ਉੱਥੇ ਦਾ, ਤੇ ਫਿਰ ਅੱਗੋਂ ਕਿਸ ਤਰ੍ਹਾਂ ਪ੍ਰੋਗਰਾਮ ਤੁਹਾਡਾ ਬਣਿਆ? ਸਾਲ ਉੱਥੇ ਇਸੇ ਤਰ੍ਹਾਂ ਹੀ ਭਾਜੀ ਗੁਜ਼ਾਰਿਆ। ਆਖਿਆ ਚਲੋ ਜਾਂਦੇ ਆ, ਕੋਈ ਕੰਮ ਵਗੈਰਾ ਕਰਦੇ ਆ ਉੱਥੇ, ਚਲੋ ਕੋਈ। ਅੱਛਾ, ਪਹਿਲਾਂ ਪਾਕਿਸਤਾਨ ਨੂੰ ਨਿਕਲੇ ਆ, ਪ੍ਰੋਗਰਾਮ ਨਹੀਂ ਇਟਲੀ ਦਾ? ਇਟਲੀ ਵਾਸਤੇ ਹੀ ਆਇਆ ਹਾਂ। ਅੱਛਾ, ਇਟਲੀ ਵਾਸਤੇ ਆਇਆ, ਅੱਗੋਂ ਆਇਆ ਤੇ ਅੱਗੇ ਲਾਤ ਬਹੁਤ ਖਰਾਬ ਹਨ। ਜਿਹੜੀ ਗੇਮ ਨਿਕਲਦੀ ਇਟਲੀ ਵਾਸਤੇ ਉਹ ਮਾਫੀਆ ਫੜ ਲੈਂਦੇ, ਮਾਫੀਆ ਫੜਦੀ ਜੇ ਏਜੰਟ ਨੂੰ ਆ ਦਿੱਤਾ 5 ਲੱਖ ਤੇ ਮਾਫੀਆ ਸਾਡੇ ਕੋਲ ਲੈਣਾ 10 ਲੱਖ। ਅੱਛਾ, ਪੁਲਿਸ ਇਹ ਜਿਹੜੇ ਮਾਫੀਆ ਆਪੇ ਚ ਇੱਕ ਨੇ, ਇਹਨਾਂ ਇਧਰੋਂ ਜਿਹੜੇ ਏਜੰਟ ਨੇ ਨਾ ਇਹਨਾਂ ਗੇਮ ਕੱਢਣੀ ਹੈ, ਇਹਨਾਂ ਨਾਲ ਹੀ ਫੋਨ ਕਰਦੇ ਨਾ ਕਿ ਗੇਮ ਆ ਕੱਢੀਏ, ਜੇ ਦੋ ਇਹਨਾਂ ਗੇਮਾਂ ਕੱਢੀਆਂ ਨੇ ਇੱਕ ਇਹਨਾਂ ਜ਼ਰੂਰ ਫੜਾਣੀ। ਮੇਰੀ ਮੈਂ ਜਿਸ ਰਿਹਾਇਸ਼ ਤੇ ਦਿੰਦਾ ਹਾਂ ਭਾਜੀ, ਉਸ ਰਿਹਾਇਸ਼ ਤੋਂ ਮੇਰੇ ਕੋਲ ਮੁੰਡੇ ਯਾਰ ਜਾ ਕੇ 6-6 ਮਹੀਨੇ 7-7 ਮੁੰਡਿਆਂ ਨਾਲ ਰਾਬਤੇ ਨਹੀਂ ਹੋਏ, ਮਤਲਬ ਏਡੇ ਤਲਕ ਵਾਲੇ ਬੰਦੇ ਗਰੀਬ ਜਿਨ੍ਹਾਂ ਕੋਲ ਮਾਸਾ ਪੈਸੇ ਹੋਣ ਕੋਲ ਉਹ ਫੇਰ ਗੇਮ ਕਰ ਲੈਂਦੇ ਨੇ, ਜਿਨ੍ਹਾਂ ਗਰੀਬਾਂ ਕੋਲ ਕੁਝ ਵੀ ਨਾ ਉੱਥੇ ਰਹਿ ਗਏ ਉੱਥੇ ਜੋ ਗਏ। ਮੈਂ ਨਾ ਇੱਕ ਵੀਡੀਓ ਵੇਖੀ ਸੀ ਟਿਕਟੋਕ ਦੇ ਉੱਤੇ, ਇੱਕ ਵੱਡਾ ਜਿਹਾ ਹਾਲ ਸੀ, ਚਾਰ ਦੀਵਾਰੀ ਹੋਈ ਸੀ ਤੇ ਅੰਦਰ ਲੋਕਾਂ ਨੇ ਝੁੱਗੀਆਂ ਜਿਹੀਆਂ ਲਾਈਆਂ ਹਨ ਛੋਟੀਆਂ ਛੋਟੀਆਂ, ਤੇ ਉਹ ਦੱਸਦੇ ਪਏ ਹਨ ਲੀਬੀਆ ਦਾ ਹਾਲਾਤ ਨੇ ਜਿਹੜੇ ਅੱਗਾਂ ਲੋਕਾਂ ਨੇ ਹਾਂਜੀ ਉੱਥੇ ਭਾਜੀ ਉਹ ਬਿਲਕੁਲ ਇਹਦੀ ਗੱਲ। ਉਹ ਜਿਹੜਾ ਸੀਨ ਹੋਇਆ ਨਾ ਉਹ ਹੋਇਆ ਇੱਥੇ ਜ਼ਵਾਰਾ। ਅੱਛਾ, ਜ਼ਵਾਰੇ ਤੇ ਵੀ ਹੋਇਆ, ਉੱਥੇ ਬਿਨ ਗਾਜ਼ੀ ਵੀ ਇਹ ਸੀਨ ਹੋਇਆ। ਸਮਝ ਲੱਗੀ ਜੇ ਪਹਿਲਾਂ ਨਿਕਲਦੀਆਂ ਹਨ ਗੇਮਾਂ, ਛੋਟੀ ਸਪੀਡ ਬੋਰਡ ਨਿਕਲਦੀ ਔਰ ਟੋਪ ਵਾਲੀ ਨਿਕਲਦੀ ਸੀ ਗੇਮ ਜ਼ਵਾਰੇ ਤੋਂ, ਫਿਰ ਗੇਮਾਂ ਜਿਹੜੀਆਂ ਨਿਕਲਣ ਲੱਗ ਪਈਆਂ ਇੱਥੋਂ ਬਿਨ ਗਾਜ਼ੀ ਤੋਂ ਮਿਸਰ ਦੇ ਬਾਰਡਰ ਕੋਲ, ਜਿਹੜੀ ਇਹਨਾਂ ਵੱਡੀ ਦਰਾਂ ਕੋਲ ਥੋੜੀ ਜਿਹੀ ਛਿਪ ਸੀ, ਨਾ ਬਹੁਤੀ ਵੱਡੀ ਤੇ ਨਾ ਬਹੁਤੀ ਛੋਟੀ ਸੀ, ਉੱਥੋਂ ਪਾਉਂਦੇ ਨੇ। ਇਟਲੀ ਉਹ ਮਜਬੂਰ ਬੰਦਾ ਹੋ, ਜਦੋਂ ਇਨਸਾਨ ਹੋ ਜਾਂਦਾ ਇਨਸਾਨ ਸਾਰਾ ਕੁਝ ਕਰਦਾ, ਮਜਬੂਰੀ ਬਿਲਕੁਲ ਉਹ ਮਜਬੂਰ ਹੁੰਦੇ ਹਨ ਵਿਚਾਰੇ, ਉਹ ਫਿਰ ਪਿੱਛੋਂ ਜਗ੍ਹਾ ਵੇਚਦੇ ਹਨ, ਕਈ ਕਈ ਮਕਾਨ ਵੇਚਦੇ ਹਨ, ਮਾਂ ਪਿਓ ਤੁਹਾਨੂੰ ਪਤਾ ਆਪਣੀ ਔਲਾਦ ਵਾਸਤੇ ਬੜਾ ਕੁਝ ਬੜਾ ਸਹੀ ਹੈ। ਉਹ ਫਿਰ ਉਹਨਾਂ ਕਈਆਂ ਜਗ੍ਹਾ ਵੇਚੀਆਂ, ਕਈਆਂ ਮਕਾਨ ਵੇਚੇ, ਫਿਰ ਇੰਨੇ ਪੈਸੇ ਬਣਾ ਕੇ ਕੋਈ ਜਗ੍ਹਾ ਪੜ ਜਾਂਦਾ ਸੀ, ਮਤਲਬ ਭਾਜੇ ਇੱਕ ਹੋਰ ਗੱਲ, ਜਿਹੜੇ ਬੰਦੇ ਡੁੱਬ ਜਾਂਦੇ ਨੇ ਨਾ ਉਹਨਾਂ ਦਾ ਨਾਂ ਹੀ ਨਹੀਂ, ਉਸ ਏਜੰਟ ਦਾ ਨਾਂ ਹੀ ਨਹੀਂ ਕਿ ਫਲਾਣੇ ਬੰਦੇ ਦੀ ਗੇਮ ਨਿਕਲੀ ਸੀ ਡੁੱਬ ਗਈ, ਉਹਦਾ ਕੋਈ ਨਹੀਂ ਉਹਨਾਂ ਨਾਂ ਲੈਣ। ਆਹੋ ਆਏ ਦਿਨ ਪਤਾ ਖਬਰਾਂ ਮਿਲਦੀਆਂ ਨੇ ਲੀਬੀਆ ਤੋਂ ਕਸ਼ਤੀ ਨਿਕਲੀ ਸੀ ਡੁੱਬ ਗਈ ਤੇ ਪਾਕਿਸਤਾਨੀ ਵਿੱਚ ਮਰ ਗਏ ਨੇ ਵਿੱਚ। ਮੈਨੂੰ ਪਤਾ ਕਿਉਂ ਭਾਜੀ ਇਸ ਚੀਜ਼ ਦਾ ਪਤਾ, ਕਿਉਂਕਿ ਮੈਂ ਇੱਕ ਸਾਲ ਗੁਜ਼ਾਰ ਰਿਹਾ ਏਜੰਟਾਂ ਦੇ ਨਾਲ, ਏਜੰਟਾਂ ਦੇ ਕੋਰ ਆ, ਮੈਨੂੰ ਪਤਾ ਸੀ ਇਹ ਕੀ ਕਰਦੇ ਨੇ ਤੇ ਕੀ ਨਹੀਂ ਕਰਦੇ। ਆਪਣਾ ਪ੍ਰੋਗਰਾਮ ਕਿਸ ਤਰ੍ਹਾਂ ਬਣਿਆ ਇਟਲੀ ਦਾ ਆਂਦਾ? ਆਪਣਾ ਵੀ ਇਸੇ ਤਰ੍ਹਾਂ ਹੀ ਨਾ, ਮੈਂ ਏਜੰਟਾਂ ਦੇ ਕੋਲ ਹਾਂ, ਸਹੀ ਹੈ, ਮੇਰੇ ਕੋਲ ਮਸਲ ਮੇਰੇ ਗਾਓ ਦੇ ਪਿੰਡ ਦੇ ਮੁੰਡੇ ਬਹੁਤ ਜ਼ਿਆਦਾ, ਮਤਲਬ ਮਾਸ਼ਾਅੱਲਾ ਉਹਨਾਂ ਨੂੰ ਅੱਲਾ ਜ਼ਿੰਦਗੀ ਦੇ ਸਾਰੇ ਪਹੁੰਚ ਗਏ, ਪਹੁੰਚਾਇਆ ਸਾਡੀ ਇਟਲੀ। ਅੱਛਾ, ਤੇ ਚਲੋ ਰੱਬ ਉਹਨਾਂ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਇਆ, ਸਾਰੇ ਸੇਵ ਹੋ ਗਏ। ਚਲੋ ਨਾਲ ਦੇ ਪਿੰਡਾਂ ਦੂਰ ਆਪਣਾ ਮੁੰਡੇ ਕਾਫੀ ਜ਼ਿਆਦਾ ਵਿਚਾਰੇ ਡੁੱਬੇ ਨੇ। ਅੱਛਾ, ਮਸਲਾ ਜਾਰੀ ਗੱਲ ਸਮੁੰਦਰ ਤੂਫਾਨ ਜਿਹਨੂੰ ਹੁੰਦਾ ਨਾ ਸਮੁੰਦਰ ਦੇ ਵਿੱਚ, ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਜਾਂਦਾ ਸਮੁੰਦਰ ਦਾ। ਤੁਹਾਡੇ ਜਿਹੜੇ ਮਤਲਬ ਪਾਕਿਸਤਾਨ ਆਲੇ ਦੁਆਲੇ ਪਿੰਡ ਦੇ ਨੇ ਜਾਂ ਪਿੰਡ ਦਾ ਕੋਈ ਬੰਦਾ ਮਰਿਆ ਵੀ ਹੈ? ਨਹੀਂ ਨਹੀਂ, ਅੱਲਾ ਮਾਫੀ ਦੇ, ਸਾਡੇ ਸਿਆਲਕੋਟ ਜਿਹੜੇ ਨਾ ਬਹੁਤ ਜ਼ਿਆਦਾ ਡੁੱਬੇ ਨੇ ਮੁੰਡੇ। ਅੱਛਾ,
ਬਹੁਤ ਜ਼ਿਆਦਾ ਡੁੱਬਿਆ। ਕਿਦੋਂ? ਹਾਂਜੀ ਬਹੁਤ ਜ਼ਿਆਦਾ ਡੁੱਬਿਆ। ਅੱਛਾ ਹਾਂਜੀ। ਫਿਰ ਮੇਰੀ ਪਲੈਨਿੰਗ ਹੋ ਗਈ, ਮੈਂ ਚਲੋ ਮੈਂ ਵੀ ਗੇਮ ਕਰਨਾ। ਮੈਂ ਭਾਈ ਜੱਟਾਂ ਕੋਲ ਰਹਿੰਦਾ, ਉਹਨਾਂ ਨਾਲ ਗੱਲ ਕੀਤੀ, ਮੈਂ ਵੀ ਇਹ ਗੇਮ ਕਰਦੀ। ਚਲੋ ਦੂਸਰਿਆਂ ਕੋਲ 18-18 ਲੱਖ ਲੈਂਦੇ ਨੇ, 20-20 ਲੱਖ ਲੈਂਦੇ ਹਨ, ਉਹਨਾਂ ਨੂੰ ਆਖਦੇ ਤੁਹਾਨੂੰ ਇਟਲੀ ਪਹੁੰਚਾਉਂਦੇ ਹਾਂ। ਤੇ ਚਲੋ ਮੈਂ ਉਹਨਾਂ ਕੋਲ ਰਹਿੰਦਾ ਹਾਂ, ਚਲੋ ਉਹਨਾਂ ਨਾਲ ਮੂੰਹ ਪਿਆਰ ਮਾੜਾ ਮੋਟਾ ਮੇਰਾ ਬਣ ਗਿਆ। ਚਲੋ ਮੂੰਹ ਪਿਆਰੇ ਨੇ ਇਹ ਨੀ ਬਣਾਉਂਦੇ, ਮਤਲਬ ਦੇ ਨੇ ਜੱਟ ਜਿਹੜੇ ਨਾ, ਇਹ ਮਤਲਬ ਦੇ, ਇਹ ਆਪਣੇ ਅੱਬੇ ਸੱਕੇ ਨੂੰ ਆਉਂਦੇ ਨਾ, ਉਹਦੇ ਵੀ ਸੱਚੀ ਹੋ ਸਕਦਾ ਯਾਰ ਕੋਈ ਜੈਂਟ ਤੇਰੀ ਵੀਡੀਓ ਵੇਖ ਹੀ ਲੈ, ਸਾਲ ਇੱਕ ਗੁਜ਼ਾਰਿਆ ਉਹਨਾਂ ਦੇ ਨਾਲ। ਭਾਜੀ ਮੈਂ ਜੱਟਾਂ ਵਾਸਤੇ ਜੇ ਬਣਾਉਂਦਾ ਪਿਆ। ਅੱਛਾ ਕੀ ਹੋ ਗਿਆ? ਅੱਛਾ ਉਹ ਤਾਂ ਰਹਿੰਦੇ ਹੋ, ਖਰਚਾ ਖੁਰਚਾ ਦਿੰਦੇ ਹੋ ਆਪਣਾ ਜੋ ਵੀ ਸਿਸਟਮ ਹੈ ਖਾਣੇ ਪੀਣੇ ਦਾ। ਸਾਰੀ ਗੱਲ ਹੈ ਉੱਥੇ ਕੋਈ ਵੀ, ਤੁਹਾਨੂੰ ਪਤਾ ਸਾਰੀ ਗੱਲ, ਭਾਜ ਪ੍ਰਦੇਸ਼ ਜਿਹੜਾ ਨਾ ਇੱਥੇ ਕੋਈ ਨਹੀਂ ਕਿਸੇ ਦਾ। ਸਹੀ ਗੱਲ ਸਹੀ ਗੱਲ, ਇਹ ਪ੍ਰਦੇਸ਼ ਨੂੰ ਵਾਹ ਜਿੰਦਾ ਸਹੀ ਹੈ। ਠੀਕ ਹੈ ਫੇਰ, ਠੀਕ ਹੈ ਤਮਈ ਲੱਗੀ। ਅੱਛਾ ਤੇ ਉਹਨਾਂ ਕੋਲ ਚਲੋ ਕੋ 11.5 ਲੱਖ ਮੈਨੂੰ ਆਹ ਚੱਲ ਇੰਨੇ ਤੂੰ ਦੇ ਛੜੀ 11.5 ਲੱਖ ਲਿਬੀਆ ਤੋਂ ਇਟਲੀ ਵਾਸਤੇ, ਇਟਲੀ ਵਾਸਤੇ। ਅੱਛਾ ਉਹਨਾਂ ਦੀ ਮੈਂ ਆਪਣੇ ਵੱਡੇ ਭਾਈ ਨਾਲ ਗੱਲ ਕੀਤੀ, ਸਹੀ ਹੈ ਚਲੋ ਆਪਣੇ ਬੂਹਰਾਂ ਨਾਲ ਗੱਲਬਾਤ ਕੀਤੀ ਸਾਰੀ, ਮਤਲਬ ਗੱਲਬਾਤ ਕਰਾ ਵਾਰ ਕੂਰ ਕੇ ਨਾ ਸਾਰੀ, ਚਲੋ ਇਹਨਾਂ ਨਾਲ ਗੱਲ ਸਾਡੀ ਡਨ ਹੋ ਗਈ ਜੱਟਾਂ ਨਾਲ। 11.5 ਲੱਖ ਚ, 11.5 ਲੱਖ ਵਿੱਚ ਪਿੱਛੋਂ ਆਏ ਹੋ 7.5 ਲੱਖ ਚ, 7.5 ਲੱਖ ਲੱਗਾ ਲਿਬੀਆ। ਅੱਗੋਂ ਜਿਹੜਾ ਸਾਲ ਉੱਥੇ ਖੱਜਰ ਹੋਇਆ, ਭੁੱਖਾਂ ਕੱਟੀਆਂ ਨੇ ਸਾਰੀਆਂ, ਉੱਥੋਂ ਮਤਲਬ ਦੌੜਾਂ ਭੱਜਾਂ ਵੇਖੀਆਂ ਨੇ, ਉਹ ਲੈਦਾ ਉਹ ਲੈਦਾ ਹੈ। 18 ਲੱਖ ਰੁਪਇਆ ਇਟਲੀ ਤੱਕ ਦਾ ਹੋਇਆ, 11.5 ਤੇ 7.5 ਹੋਣ ਨਾ 18 ਲੱਖ ਹੋ ਗਿਆ। ਅੱਛਾ ਤੇ ਭਾਜੀ ਇਹ ਨਿਜ਼ਾਮ, ਇਹ ਨਿਜ਼ਾਮ ਹੈ ਜ਼ਿੰਦਗੀ ਲਿਬੀਆ ਦੀ। ਮੈਂ ਤੇ ਇਹ ਦੱਸਾਂ ਨਾ, ਜਿਹੜੇ ਮੇਰੇ ਭਰਾ ਪਾਕਿਸਤਾਨ ਨੇ ਲਿਬੀਆ ਦਾ ਨਾਮ ਚੱਲਿਆ, ਸਹੀ ਹੈ। ਇਹ ਹੁਣ ਪਿੱਛੇ ਨੇ ਕਿੰਨੀਆਂ ਗੇਮਾਂ ਡੁੱਬੀਆਂ, ਬੜੇ ਬੜੇ ਜਹਾਜ਼ ਬਹੁਤ ਜ਼ਿਆਦਾ ਗੇਮਾਂ ਡੁੱਬੀਆਂ ਨੇ। ਕਿਉਂਕਿ ਮੇਰਾ ਤੁਹਾਨੂੰ ਦੱਸਾਂ, ਮੇਰੇ ਅਜੇ ਵੀ ਨਾ ਇੱਕ ਚਾਚੇ ਦਾ ਪੁੱਤਰ, ਸਹੀ ਉਹ ਅਜੇ ਵੀ ਵਿਚਾਰਾ ਲਿਬੀਆ ਫਸੇ ਆ। ਕਿੰਨੇ ਸਾਲਾਂ ਤੋਂ? ਉਹਨੂੰ ਤਕਰੀਬਨ 2 ਸਾਲ ਹੋ ਗਏ, ਉਹਨੂੰ 2 ਸਾਲ ਹੋ ਗਏ ਤੇ ਅਜੇ ਵੀ ਉੱਥੇ ਹੀ। ਮੇਰੇ ਤੋਂ ਪਹਿਲਾਂ ਉਹਨੇ ਗੇਮ ਕੀਤੀ ਸੀ, ਉਹ ਭਾਜੀ 6 ਮਹੀਨੇ ਜੇਲ੍ਹ ਦੇ ਵਿੱਚ ਰਿਹਾ, ਉਹਦਾ ਰਾਬਤੇ ਨਹੀਂ ਹੋਇਆ ਸਾਡੇ ਨਾਲ, ਅਗਵਾ ਹੋ ਗਿਆ, ਗਵਾਹ ਹੋ ਗਿਆ। ਉੱਤੋਂ ਮਾਫੀਆਂ ਪੈ ਗਈ ਉਹਨਾਂ ਨੂੰ, ਸਮਝ ਲੱਗੀ ਜੇ, ਮਤਲਬ ਨਾ ਰੋਟੀ ਨਾ ਪਾਣੀ, ਬਹੁਤ ਭੈੜੇ ਹਾਲ। ਫਿਰ ਉੱਥੋਂ ਗਵਾਹ ਹੋਇਆ, ਦੂਸਰੀ ਰਿਹਾਇਸ਼ ਗਿਆ, ਉੱਥੋਂ ਫਿਰ ਗਵਾਹ ਹੋ ਗਿਆ, ਫਿਰ ਉੱਥੋਂ ਨੱਸਿਆ ਜੇਲ੍ਹ ਨੂੰ, ਫਿਰ ਅੱਗੇ ਤੀਸਰੀ 'ਚ ਗਿਆ, ਫਿਰ ਉੱਥੋਂ ਫਿਰ ਨੱਸਿਆ। ਹੁਣ ਉਹ ਤਾਂ ਨੱਸਿਆ, ਹੁਣ ਉਹ ਸ਼ਹਿਰ ਹੀ ਛੱਡ ਗਏ ਆ, ਹੁਣ ਹੋਰ ਪਾਸੇ ਗਏ ਆ ਇਸ ਟਾਈਮ। ਜਿਹੜਾ ਨਾ ਲਿਬੀਆ ਦਾ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਦੂਜੇ ਨੰਬਰ 'ਤੇ ਇੱਕ ਹੋਰ ਗੱਲ ਭਾਜੀ, ਇਹ ਜਿਹੜੀ ਗੇਮ ਨਿਕਲਦੀ ਹੈ ਨਾ ਇਹਨਾਂ ਦੀ, ਜੇ ਦੋ ਇਹਨਾਂ ਗੇਮਾਂ ਕੱਢੀਆਂ ਜੱਟਾਂ ਨੇ, ਇੱਕ ਨਾ ਫੜਾਣੀ ਜ਼ਰੂਰ, ਇੱਕ ਨਾ ਪਹੁੰਚਾਣੀ ਹੈ, ਸਹੀ। ਉਹ ਜਿਹੜੀ ਪਹੁੰਚਣੀ ਹੈ, ਇਹਨਾਂ ਥੋੜ੍ਹੀ ਜਿਹੀ ਕਿਹੜੇ ਘੇਟ ਹੈ, ਗੇਮ ਚੱਲਣੀ ਹੈ, ਇਹਨਾਂ ਫੋਨ ਪਿੱਛੋਂ ਕਾਰ ਖੜਨਾ 2000 ਗੇਮਾਂ ਦੋ ਕੱਢੀਆਂ ਨੇ, ਇਹਨਾਂ ਪਹਿਲੇ ਗੱਲ ਮੁੱਕੀ ਹੁੰਦੀ ਹੈ। ਜਾਂ ਦੋ ਕੱਢੀਆਂ, ਇੱਕ ਚਲੋ ਫੜ ਲਿਓ, ਲਿਆ ਜੋ ਇਹਨਾਂ ਨੂੰ ਜੇ ਲੈ, ਇਹਨਾਂ ਕੋਲ ਚਲੋ ਪੈਸੇ ਫੁੱਲੀ ਲਓ ਸਾਰੇ, ਨਾਲ ਵਿੱਚ ਸਾਡੇ ਪਾਕਿਸਤਾਨੀ ਜੱਟ ਵੀ ਰਲੇ ਹੁੰਦੇ ਨੇ। ਸਹੀ ਹੈ, ਠੀਕ ਹੈ। ਆਪਣਾ ਜਦੋਂ ਫਿਰ ਪ੍ਰੋਗਰਾਮ ਬਣਿਆ ਤੇ ਕਿੱਥੋਂ ਤੁਸੀਂ ਬੈਠੇ ਹੋ ਤੇ ਕੀ ਕੀ ਚੀਜ਼ਾਂ ਨਾਲ ਲੈ ਕੇ ਨਿਕਲੇ ਹੋ? ਤੇ ਜੈਂਟ ਨੇ ਆਖਿਆ ਹੋਣਾ ਵੀ 5 ਘੰਟਿਆਂ 'ਚ ਪਹੁੰਚ ਜਾਓਗੇ, 10 'ਚ ਪਹੁੰਚ ਜਾਓ, ਕੀ ਦੱਸਿਆ ਜੈਂਟ ਨੇ? ਨਹੀਂ, ਜੈਂਟ ਨੇ ਤਕਰੀਬਨ ਤੁਹਾਡੇ 3 ਦਿਨ ਲੱਗ ਜਾਣ, ਤੀਸਰੇ ਤੇ ਤੁਸੀਂ ਯਾਰ ਸਫ਼ਰ ਤੇ ਨਾ ਕੋਈ ਨਹੀਂ ਹੈ। ਉਹਨਾਂ ਤੀਸਰੇ ਦਿਨ ਤੁਸੀਂ ਇੱਥੇ ਸਿਸਰੀਆ ਸ਼ਹਿਰ ਉੱਥੇ ਆ ਕੇ ਤੁਸੀਂ ਨਾਲ ਮਤਲਬ ਲੈਬਡੋ ਪਹੁੰਚ ਜਾਓਗੇ। ਅੱਛਾ ਤੇ ਫਿਰ ਸਹੀ ਹੈ, ਕੀ ਬਣਿਆ ਤੁਹਾਡਾ ਫਿਰ? ਉਹ ਫਿਰ ਭਾਜੀ ਹਾਂ ਗੇਮ ਕੀਤੀ ਉੱਥੋਂ, ਬਿਨ ਗਾਜ਼ੀ ਤੋਂ ਕੀਤੀ ਹਾਂ ਗੇਮ, ਬਿਨ ਗਾਜ਼ੀ ਤੇ ਆਏ, ਫਿਰ ਉੱਥੋਂ ਆ ਮਿਸਰ ਦਾ ਇੱਕ ਬਾਰਡਰ ਹੈ, ਉੱਥੇ ਆਏ, ਉੱਥੇ ਨਾ ਸਾਨੂੰ ਟਰਾਲਿਆਂ 'ਚ ਪਾ ਕੇ ਖੜਿਆ। ਅੱਛਾ, ਲਿਬੀਆ ਤੋਂ ਤੁਸੀਂ ਮਿਸਰ ਤੁਰ ਗਏ? ਮਿਸਰ ਗਏ ਨਾ, ਸਾਨੂੰ ਟਰਾਲਿਆਂ 'ਚ ਪਾਇਆ। ਅੱਛਾ, ਨਾਲ ਮਤਲਬ ਟਰਾਲੇ ਜਿਹੜੇ ਬੰਦ ਹੁੰਦੇ ਨੇ, ਬੰਦ ਹੁੰਦੇ ਲੋਹੇ ਵਾਲੇ, ਲੋਹੇ ਕੰਟੇਨਰ, ਉੱਥੇ ਬੰਦਾ ਮਰ ਜਾਂਦਾ ਯਾਰ ਬਿਲਕੁਲ। ਉੱਥੇ ਬੜੇ ਭੈੜੇ ਹਾਲਾਤ ਹੋ ਗਏ ਬੰਦਿਆਂ ਦੇ। ਬੰਦੇ ਕਿੰਨੇ ਬੰਦੇ ਹੈ ਕੰਟੇਨਰ 'ਚ? ਉਹ ਕੰਟੇਨਰ ਦੇ ਵਿੱਚ ਤਕਰੀਬਨ ਅਸੀਂ ਕੋਈ 400-500 ਬੰਦਾ। ਨਹੀਂ ਯਾਰ, ਇੰਨਾ ਬੰਦਾ ਤੇ ਆਉਂਦੇ ਨਹੀਂ। ਨਹੀਂ ਨਹੀਂ, ਬੰਦੇ ਕੰਟੇਨਰ ਵਿੱਚ ਇੱਕ 'ਚ ਭਾਜੀ ਨਾ ਗੰਨਾ ਫੜੇ ਆ, ਸਮਝ ਲੱਗੀ ਜੇ? ਅਜੇ ਬੰਦੇ ਨੇ ਬੰਦਾ ਮੈਂ ਨੇ, ਅਜੇ ਇੱਕ ਦੂਜੇ ਦੇ ਉੱਤੇ ਚੜੇ ਨੇ ਬੰਦੇ, ਸਮਝ ਲੱਗੀ ਜੇ? ਮਾਰਦੇ ਬੜਾ ਨੇ ਯਾਰ। ਮੈਂ ਆਪਣੀ ਗੱਲ ਕਰਦਾ, ਮੈਨੂੰ ਆਹ ਮਾਰ ਪਈ। ਕਿਉਂ? ਮੈਂ ਕਿਸੇ ਦੀ ਗੱਲ ਕਰ, ਮੈਂ ਇੱਕ ਸ਼ੈਤਾਨੀ ਕੀਤੀ ਉਹਦੀ ਵਜ੍ਹਾ। ਸਹੀ ਹੈ, ਸਹੀ ਹੈ। ਕੰਟੇਨਰ 'ਚ ਪਾ ਕੇ ਤੁਹਾਨੂੰ ਕਿੰਨਾ ਸਫ਼ਰ ਸੀ? ਕੰਟੇਨਰ ਵਿੱਚ ਪਾ ਕੇ ਇਹਨਾਂ ਸਾਨੂੰ ਨਾ ਖੜਿਆ, ਸਹੀ, ਇੱਕ ਖੁੱਲਾ ਜਿਹਾ ਮੈਦਾਨ ਇਲਾਕਾ, ਪਹਾੜੀ ਇਲਾਕਾ, ਉੱਥੇ ਜਾ ਕੇ ਨਾ ਸਾਨੂੰ ਸਾਰਿਆਂ ਨੂੰ ਲਾਇਆ, ਲਾ ਕੇ ਨਾ ਗੰਨਾ ਸ਼ਨਾ ਫੜੀਏ ਨਾਲ, ਇਹਨਾਂ ਆਖਿਆ ਦੌੜੋ। ਉਹ ਤੋਂ ਤਕਰੀਬਨ 2-2 ਘੰਟੇ ਨਾ ਪੱਥਰ ਥੱਲੇ ਕੋਈ ਮੁੰਡੇ ਡਿੱਗਦੇ ਨੇ, ਜ਼ਖਮੀ ਹੁੰਦੇ ਨੇ, ਕਈਆਂ ਸਿਰ ਪਾੜਦੇ, ਕਈਆਂ ਗਿੱਟੇ ਟੁੱਟਦੇ ਨੇ, ਦੌੜੇ ਨੇ,
दौड़ो फिर अगो इन शिप लाए होंगे पहाड़ निकी स्पीड बोर्ड लाई होंगी स्पीड बोर्ड च बहा के बंदे हौली हौली बंदे अगा करी शिप है ना ओदिया तीन मरदला बनी तीन मरदला बनी जेड़ा एक तय हंडा है मतलब काबल नहीं होंगे चलन वैसे मतलब एक परमानेंट नहीं जिन्हां कोल होंदा मतलब उन्होंने त्रोड़ने होंगे ने स्क्रैप च जाना होंदा दौड़ो मतलब एक बंदा रह गया मतलब कोई मसला बन गया पता पता की गल जो लाया ना इन्हों ने उन्होंने पता जो इफोजे सीन हो दौड़ अपनी अपनी दौड़ अपनी अपनी सही है असि तो भाजी दौड़े रहे पिछे समान भी होंगे रोटी छोटी बिलकुल रखा ही असि चलो आ दो दिन दिन अपन जाना पानी जैसले दोटिया बोतल लाइया खजूर लाइया काले चने ले चलो मुड़े हाँ तकरीबन मेरे इलाके चार पांच कुछ गुजर वाले मुड़े हैं कुछ एक अद्धा बढ़ी का है चलो अह रल मिल के ना मसला लिबिया कट्ठे रहे हैं तो अह लिली शाम चलो कट्ठे तो खा पी ला राह बहुत ज्यादा मतलब ऐसे तरह गेम शेम कराई बहुत ज्यादा ज्यादा कर दे लगी रही चलो जी तकरीबन 17-18 मिनट की वीडियो हो गई है अज ए जो पहला पार्ट इतने खत्म करने दोस्तों अगू इन्हों की शुरू होनी है जी शिप इन्हों की टुरनी है तो उस तो बाद 5-6 दिन इन्होंने समुद्र के गुजारने तो इन्हें जाना इटली है तो तुर यूनान जाते हैं तूफान आ जाता है वो अगू शेयर करेंगे वीडियो कैसी लगी है कमेंट्स जरूर कर।